ਇਟਲੀ ਦੀ ਧਰਤੀ ਤੇ ਪਹੁੰਚ ਕੇ ਬੰਦਾ ਸੋਚਦਾ ਕਿ ਹੁਣ ਮੇਰੀ ਜਿਹੜੀ ਜਿੱਦੋ-ਜਹਿਦ ਖਤਮ ਹੋ ਗਈ, ਜੋ ਕਿ ਬਿਲਕੁਲ ਗਲਤ ਆ। ਕਿਉਂਕਿ ਇਟਲੀ ਪਹੁੰਚ ਕੇ ਜਿਹੜਾ ਅਸਲੀ ਕੰਮ ਉਦੋਂ ਸ਼ੁਰੂ ਹੁੰਦਾ ਜਦੋਂ ਤੁਸੀਂ 9 ਮਹੀਨਿਆਂ ਦੇ ਜਾਂ ਸਾਲ ਦੇ ਪੇਪਰ ਤੇ ਪਹੁੰਚਦੇ ਆ ਇਟਲੀ। ਕਿਉਂਕਿ ਉੱਥੇ ਪਹੁੰਚ ਕੇ ਤੁਸੀਂ ਜਿਹੜਾ ਕੰਮ ਕਰਨਾ ਵਾ, ਪੇਪਰ ਬਣਾਉਣੇ ਆ, ਉਹ ਬਹੁਤ ਅਹਿਮ ਰੱਖਦੇ ਆ। ਉਹਦੇ ਨਾਲ ਤੁਸੀਂ ਇਟਲੀ ਵਿੱਚ ਪੱਕੇ ਹੋ ਸਕਦੇ ਆ। ਸੋ ਭੈਣ ਦਾ ਸਵਾਲ ਸੀਗਾ ਕਿ ਇਟਲੀ ਪਹੁੰਚ ਕੇ ਪੇਪਰਾਂ ਨੂੰ ਕਿੰਨਾ ਸਮਾਂ ਲੱਗਦਾ ਵਾ, ਕਿੱਦਾਂ-ਕਿੱਦਾਂ ਹੁੰਦੇ ਆ, ਕੀ ਪ੍ਰੋਸੈਸ ਵਾ ਦੱਸੋ? ਕਿਉਂਕਿ ਉਹਨਾਂ ਦੇ ਹਸਬੈਂਡ ਨੂੰ ਗਿਆ ਨੂੰ 2 ਤੋਂ 3 ਮਹੀਨੇ ਹੋ ਚੱਲੇ ਆ। ਸੋ ਆਪਾਂ ਗੱਲ ਕਰਨੀ ਆ, ਬਹੁਤ ਅਹਿਮ ਤੇ ਜ਼ਰੂਰੀ ਆ। ਸੋ ਜਿਹੜੇ ਵੀਰ ਭੈਣ ਭਰਾ ਹੁਣ 26 ਜਾਣਾ ਚਾਹੁੰਦੇ ਆ, ਇਹ ਵੀਡੀਓ ਉਹਨਾਂ ਵਾਸਤੇ ਬਹੁਤ ਅਹਿਮ ਤੇ ਜ਼ਰੂਰੀ ਹੈ। ਕਿਉਂਕਿ ਆਪਾਂ ਸਾਰੇ ਜਿਹੜੀ ਹੈ ਗੱਲਬਾਤ 'ਚ ਰੱਖਾਂਗੇ ਕਿ ਕਿੱਦਾਂ ਇਟਲੀ ਪਹੁੰਚ ਕੇ ਜਿਹੜੇ ਪੇਪਰ ਬਣਨੇ ਆ। ਕਿ ਤੁਸੀਂ ਕੋਈ ਤੁਹਾਨੂੰ ਠੱਗੀ ਤਾਂ ਨਹੀਂ ਮਾਰ ਰਿਹਾ? ਕਿਉਂਕਿ ਬਹੁਤੀ ਵਾਰ ਇੱਦਾਂ ਹੀ ਹੁੰਦਾ, ਇਟਲੀ ਪਹੁੰਚ ਕੇ ਪਤਾ ਲੱਗਦਾ ਕਿ ਜੋ ਅਸੀਂ ਕਰਨ ਆਏ ਆ ਕੰਮ ਜਾਂ ਕੰਪਨੀ ਆਏ ਆ, ਉਹ ਤਾਂ ਮਸਲਾ ਹੀ ਕੁਛ ਹੋਰ ਆ। ਸੋ ਧਿਆਨ ਨਾਲ ਦੇਖਣੀ ਹੈ ਵੀਡੀਓ। ਆਪਾਂ ਗੱਲ ਕਰਨ ਜਾ ਰਹੇ ਹਾਂ ਇਟਲੀ ਪਹੁੰਚ ਕੇ ਪੇਪਰ ਕਿਵੇਂ ਬਣਦੇ ਆ। ਦੋਸਤੋ, ਇਟਲੀ ਪਹੁੰਚ ਕੇ ਜਦੋਂ ਤੁਸੀਂ ਆਪਣੇ ਪਹੁੰਚਦੇ ਆ, ਮਾਲਕ ਨਾਲ ਕੰਟਰੈਕਟ ਕਰਦੇ ਆ। ਕਿਉਂਕਿ ਮਾਲਕ ਜਿਹੜਾ ਕੰਪਨੀ ਲਈ ਤੁਸੀਂ ਗਏ ਆ, ਤੁਸੀਂ ਮਾਲਕ ਨਾਲ ਕਰੋਗੇ ਤੇ ਮਾਲਕ ਤੁਹਾਨੂੰ 8 ਦਿਨਾਂ ਦੇ ਵਿੱਚ ਜਿਹੜਾ ਪਰਮਿਸੋ ਦੀ ਸਗੋਰਨੋ ਨੇ ਅਪਲਾਈ ਕਰਨੀ ਹੁੰਦੀ। ਪਰਮਿਸੋ ਦੀ ਸਗੋਰਨੋ ਭਾਵ ਰੈਜ਼ੀਡੈਂਸ ਪਰਮਿਟ। ਸੋ ਇਹਦੇ ਵਾਸਤੇ ਜਿਹੜਾ ਉਹਨੇ ਸਾਡਾ ਪਹਿਲਾਂ ਟੈਕਸ ਨੰਬਰ ਬਣਾਉਣਾ ਵਾ, ਉਹ 1 ਜਾਂ 2 ਦਿਨ ਦੇ ਵਿੱਚ ਬਣ ਜਾਂਦਾ। ਕੋਈ ਜ਼ਿਆਦਾ ਸਮਾਂ ਨਹੀਂ ਲੱਗਦਾ। ਛੋਟੀਆਂ ਸ਼ਹਿਰਾਂ 'ਚ ਤਾਂ ਕਈ ਵੇਲੇ ਉਸੇ ਵੇਲੇ ਮਿਲ ਜਾਂਦਾ ਵਾ, ਸੇਮ ਡੇ। ਟੈਕਸ ਨੰਬਰ ਬਣਨ ਤੋਂ ਬਾਅਦ ਫਿਰ ਉਸਨੇ ਤੁਹਾਨੂੰ ਨਾਲ ਮਾਲਕ ਦੇ ਤੁਸੀਂ ਜਾਣਾ ਵਾ ਟਾਲਨੇ ਪੋਸਟ ਆਫਿਸ। ਪਹੁੰਚ ਕੇ ਉੱਥੇ ਜੈਲੋ ਕਿੱਟ ਮਿਲਦੀ ਹੈ। ਜੈਲੋ ਜਿਹਨੂੰ ਆਪਾਂ ਬਾਰ-ਬਾਰ ਕਹਿੰਦੇ ਆ ਕਿੱਟ ਜਮ੍ਹਾਂ ਹੋਣੀ, ਕਿੱਟ ਜਮ੍ਹਾਂ ਹੋਣੀ। ਇਹ ਜੈਲੋ ਕਿੱਟ ਆ। ਮੈਂ ਦੱਸ ਦੇਵਾਂ ਕਿ ਇਹਦਾ ਕੋਈ ਰੁਪਈਆ ਨਹੀਂ ਆ, ਕੋਈ ਖਰਚਾ ਨਹੀਂ, ਇਹ ਫ੍ਰੀ ਹੁੰਦੀ ਆ। ਕੋਈ ਵੀ ਜਾ ਕੇ ਲੈ ਸਕਦਾ ਵਾ। ਬਹੁਤੇ ਡਾਕਖਾਨਿਆਂ ਜੇ ਮਾਲਕ ਤਾਲਮੇਲ ਨਹੀਂ ਕਰ ਰਿਹਾ ਤਾਂ ਉਹ ਵੀ ਮਦਦ ਕਰਦੇ ਆ ਫਾਰਮ ਭਰਨ 'ਚ, ਜੇ ਕੋਈ ਗੜਬੜੀ ਹੋ ਗਈ। ਪਰ ਇਹ ਸਾਰਾ ਜਿਹੜਾ ਕੰਮ ਆ, ਫਾਰਮ ਭਰਨਾ, ਪੇਪਰ ਪੂਰੇ ਕਰਨੇ, ਇਹ ਤੁਹਾਡੀ ਕੰਪਨੀ ਦਾ, ਤੁਹਾਡੇ ਮਾਲਕ ਦਾ ਕੰਮ ਹੁੰਦਾ ਵਾ। ਤੁਹਾਡੇ ਵੱਲੋਂ ਜਿਹੜਾ ਲੱਗਣਾ ਤੁਹਾਡਾ ਪਾਸਪੋਰਟ, ਤੁਹਾਡਾ ਵਰਕ ਕੰਟਰੈਕਟ, ਉਹ ਜੋ ਉਹਨੇ ਕਸਤੂਰੇ ਭਾਵ ਪੁਲਿਸ ਥਾਣੇ ਲੋਕਲ ਨੂੰ ਫੋਨ ਕਰਕੇ ਕਹਿਣਾ ਕਿ ਇਹ ਮੇਰੇ ਤੋਂ ਬੰਦਾ ਆ ਗਿਆ, ਉਹ ਐਕਟੀਵੇਟ ਕਰਾਉਣਾ ਵਾ। ਨਾਲ ਤੁਹਾਡਾ ਹੈਲਥ ਇੰਸ਼ੋਰੈਂਸ, ਤੁਹਾਡਾ ਐਡਰੈਸ ਪ੍ਰੂਫ, ਕਿਉਂਕਿ ਰਿਹਾਇਸ਼ ਵੀ ਮਾਲਕ ਨੇ ਹੀ ਦੇਣੀ ਹੈ। ਪਹੁੰਚ ਕੇ ਜਿੱਥੇ ਤੁਸੀਂ ਗਏ ਆ, ਰਿਹਾਇਸ਼ ਮਾਲਕ ਦੀ ਹੀ ਹੁੰਦੀ ਆ। ਤੇ ਨਾਲ ਜਿਹੜੇ ਕੰਪਨੀ ਦੇ ਪੇਪਰ ਲੱਗਣੇ ਆ, ਉਹਦਾ ਟੈਕਸ ਨੰਬਰ ਲੱਗਣਾ, ਹੋਰ ਕੰਪਨੀ ਦੇ ਜਿਹੜੇ ਪੇਪਰ ਲੱਗਣੇ, ਸਾਰੇ ਉਹ ਤਿਆਰ ਹੋ ਕੇ ਇਹਨੂੰ ਕਿੱਟ ਦੇ ਨਾਲ ਜਿਹੜੀ ਆ, ਭਾਵ ਕਿੱਟ ਕੁਝ ਫਾਰਮ ਆ, ਉਹ ਭਰ ਕੇ ਇਟਾਲੀਅਨ ਲੈਂਗੁਏਜ ਤੁਸੀਂ ਲਾਉਣੇ ਆ। ਤੇ ਜਿਹੜੀਆਂ ਗੌਰ ਰੱਖਣ ਵਾਲੀਆਂ ਚੀਜ਼ਾਂ ਉਹ ਹੈ ਕਿ ਤੁਹਾਡਾ ਪਾਸਪੋਰਟ ਤੇ ਜੋ ਨਾਮ ਆ ਉਹੀ ਤੁਸੀਂ ਆਪਣੇ ਫਾਰਮ ਤੇ ਇਟਾਲੀਅਨ ਤੇ ਰੱਖਣਾ ਵਾ। ਡੇਟ ਆਫ ਬਰਥ ਵੀ ਉਹੀ ਰੱਖਣੀ ਆ। ਤੇ ਨਾਲ ਵਰਕ ਕੰਟਰੈਕਟ ਦਾ ਜਿਹੜੀ ਪ੍ਰੋਫਾਈਲ ਆ, ਜੋ ਜੋ ਹਿਸਾਬ ਕਿਤਾਬ ਆ, ਐਜ਼ ਇਟ ਇਜ਼ ਰੱਖਣਾ। ਬਹੁਤੀ ਵਾਰ ਵਧੀਆ ਕੰਪਨੀਆਂ ਜਿਹੜੇ ਆ ਵਕੀਲ ਹਾਇਰ ਕਰ ਲੈਂਦੀਆਂ, ਜਿੰਨਾ ਬੰਦੇ ਦੀ ਹੈਡਕ ਘੱਟ ਜਾਂਦੀ ਆ। ਪਰ ਜ਼ਿਆਦਾਤਰ ਕੀ ਆ, ਜਿੱਦਾਂ ਹੁਣ ਕੋਈ ਯਾਰ ਦੋਸਤ ਕਹਿ ਰਹੀ ਫਾਰਮ ਲੱਗਾ ਵਾ, ਉਹ ਗਾਂ ਮਾਲਕ ਨੂੰ ਕਹਿੰਦਾ ਕਿ ਮੈਂ ਬੰਦਾ ਮੰਗਾਉਣਾ ਵਾ। ਸੋ ਬੰਦੇ ਨੂੰ ਪਤਾ ਵੀ ਨਹੀਂ ਹੁੰਦਾ ਕਈ ਵਾਰ ਮਾਲਕ ਕੌਣ ਵਾ, ਤੇ ਉਹ ਬੰਦਾ ਨਿਰਭਰ ਹੋ ਜਾਂਦਾ ਜਿਹਨੇ ਮੰਗਾਇਆ, ਜਿਹਦੇ ਕਰਕੇ ਬੰਦੇ ਨੂੰ ਸਾਰਾ ਕੰਮ ਆਪ ਕਰਨਾ ਪੈਂਦਾ। ਸੋ ਜੇ ਇਹੋ ਜਿਹੀ ਨੌਬਤ ਆਉਂਦੀ ਆ ਤਾਂ ਡਾਕਖਾਨੇ ਸਾਨੂੰ ਜਿਹੜੀ ਆ ਮਦਦ ਤੁਸੀਂ ਲੈ ਸਕਦੇ ਆ, ਦੱਸ ਸਕਦੇ ਕਿਹੜੀ-ਕਿਹੜੀਆਂ ਚੀਜ਼ਾਂ ਕਿੱਦਾਂ-ਕਿੱਦਾਂ ਹੋਣੀਆਂ। ਪਰ ਪਤਾ ਗਲਤ ਨਾ ਭਰਿਓ। ਜਿੱਥੇ ਰਹਿ ਰਹੇ ਆ ਰਿਹਾਇਸ਼, ਆਪਣਾ ਪਾਸਪੋਰਟ ਨੰਬਰ, ਨਾਮ, ਇਹ ਚੀਜ਼ਾਂ ਬਹੁਤ ਜ਼ਰੂਰੀ ਆ। ਕਿਉਂਕਿ ਬਹੁਤੀ ਵਾਰ ਮੇਰੇ ਨੋਨ ਵੀ ਬੰਦੇ ਸਿਰਫ ਇੱਕ ਨਾਂ ਦੇ ਅੱਖਰ ਤੋਂ ਉਹਨਾਂ ਦੇ ਸਾਰੀ ਜਿਹੜੀ ਮਿਹਨਤ ਜਾਇਜ਼ ਚਲ ਗਈ, 10-10 ਸਾਲ ਖਰਾਬ ਹੋ ਗਏ ਕਿ ਉਹ ਗਲਤੀ ਕੀਤੀ, ਹਲੇ ਤੱਕ ਉਹ ਕਰੈਕਸ਼ਨ ਨਹੀਂ ਹੋ ਪਾਈ। ਇੱਦਾਂ ਭੁਗਤਣਾ ਪੈ ਸਕਦਾ ਤੁਹਾਨੂੰ ਵੀ ਇਟਲੀ ਪਹੁੰਚ ਕੇ। ਸੋ 8 ਦਿਨਾਂ ਦੇ ਵਿੱਚ ਜਿਹੜੀ ਆ ਲਾਜ਼ਮੀ ਆ। ਹੁਣ ਜੇ ਤੁਸੀਂ ਕਹੋਗੇ 9 ਦਿਨ 9ਵਾਂ ਦਿਨ ਹੋ ਗਿਆ, 10 ਹੋ ਗਿਆ, 1-2 ਮਹੀਨੇ ਹੋ ਗਏ, ਭਾਵ ਉਹ ਸਾਰਾ ਝੋਲ ਮੋਲ ਆ। ਤੁਹਾਨੂੰ ਏਜੰਟ ਨੇ ਜਾਂ ਜਿਹੜੀ ਕੰਪਨੀ 'ਚ ਆਏ ਆ, ਉਹਨੇ ਤੁਹਾਨੂੰ ਫਸਾ ਲਿਆ ਪੈਸੇ ਲੈ ਕੇ। ਉਸ ਤੋਂ ਬਾਅਦ ਨਾ ਹੀ ਤੁਹਾਡਾ ਰੈਜ਼ੀਡੈਂਟ ਪਰਮਿਟ ਅਪਲਾਈ ਹੋ ਸਕਦਾ ਵਾ। ਸੋ ਇਸ ਕਰਕੇ ਜੇ ਇਹੋ ਜਿਹੀ ਨੌਬਤ ਆਉਂਦੀ ਆ, ਆਪਣੇ ਲਾਗੇ ਛਾਗੇ ਯਾਰਾਂ ਦੋਸਤਾਂ ਨੂੰ ਪੁੱਛੋ ਕਿਹੜਾ ਵਧੀਆ ਇਟਾਲੀਅਨ ਵਕੀਲ ਆ, ਉਸ ਦੇ ਜ਼ਰੀਏ ਤੁਸੀਂ ਮਾਲਕ ਨਾਲ ਉਹ ਰਾਬਤਾ ਕਰੇ ਜਿਹਦੇ ਕੰਪਨੀ ਤੁਸੀਂ ਆਏ ਆ, ਕਿ ਉਹ ਕਿਉਂ ਉਹ ਕੰਮ ਦੇਣਾ ਜਾਂ ਨਹੀਂ ਦੇਣਾ। ਉਹਦੇ ਬਿਹਾਫ ਤੇ ਤੁਸੀਂ ਇਮੀਗ੍ਰੇਸ਼ਨ ਉਹਦੇ ਖਿਲਾਫ ਜਿਹੜਾ ਐਕਸ਼ਨ ਵੀ ਲਿਆ ਸਕਦੇ ਆ। ਬਹੁਤੇ ਵਾਰ ਕੀ ਹੁੰਦਾ, ਬੰਦੇ ਡਰ ਜਾਂਦੇ, ਸਾਨੂੰ ਕੰਮ ਨਹੀਂ ਆ, ਉਹ ਕਹਿੰਦਾ ਭੱਜ ਆ, ਹੈ ਨਾ, ਮੈਂ ਥਾਣੇ ਫੜਾ ਦੇਣਾ। ਸੋ ਬੰਦਿਆਂ ਨੂੰ ਬੋਲੀ ਨਾ ਆਉਣ ਕਰਕੇ ਉਹ ਡਰ ਜਾਂਦੇ ਆ ਤੇ ਚਲੇ ਜਾਂਦੇ। ਸੋ ਇਹੋ ਜਿਹੀ ਨੌਬਤ ਨਹੀਂ ਹੈ। ਸਾਰੀ ਜਗ੍ਹਾ ਹਰ ਤਰ੍ਹਾਂ ਦੇ ਕਾਨੂੰਨ ਆ। ਸੋ ਇਟਾਲੀਅਨ ਜਿਹੜਾ ਲਾਇਰ, ਤੁਸੀਂ ਜਿੱਥੇ ਇੰਨੇ ਲੱਖਾਂ ਖਰਚ ਕੇ ਜਾਓਗੇ ਤਾਂ ਇਟਾਲੀਅਨ ਲਾਇਰ ਜ਼ਰੂਰ ਕਰਿਓ ਜੇ ਇਹੋ ਜਿਹੀ ਨੌਬਤ ਆਉਂਦੀ ਆ। ਸੋ ਮੈਂ ਹੁਣ ਗੱਲ ਕਰਾਂ ਕਿ 8 ਦਿਨ 'ਚ ਕਿੱਟ ਜਮ੍ਹਾਂ ਤੁਸੀਂ ਕਰਾਉਣੀ ਆ। ਜੈਲੋ ਕਿੱਟ ਉਹਨੂੰ ਕਹਿੰਦੇ ਆ। ਤੇ ਜਿਹੜਾ ਖਰਚਾ ਇਹਦਾ ਕੋਈ ਜ਼ਿਆਦਾ ਨਹੀਂ ਆ। 30 ਯੂਰੋ, 16 ਤੋਂ 30 ਯੂਰੋ ਜਿਹੜੀ ਆ, ਉਹ ਜਿਹੜੀਆਂ ਤੁਹਾਡੀਆਂ ਸਟੈਂਪਾਂ ਸਟੂੰਪਾਂ ਲੱਗਣੀਆਂ, ਉਹਦਾ ਆਉਣਾ ਵਾ। ਤੇ ਨਾਲ ਜਿਹੜਾ ਤੁਹਾਡਾ ਜਿਹਦਾ ਨੋਰਮਲ ਕਾਰਡ ਆ,
ਫਿਰ ਤਾਂ 30 ਯੂਰੋ ਆ, ਤੇ ਇਲੈਕਟ੍ਰੋਨਿਕ ਜੇ ਕਾਰਡ ਲੈਣਾ ਵਾ ਤਾਂ 70 ਤੋਂ 90 ਯੂਰੋ ਖਰਚਾ ਵਾ, ਕਰ ਕਰਾ ਕੇ ਰਫਲੀ 120 ਤੋਂ 150 ਯੂਰੋ ਦਾ ਖਰਚਾ ਤੁਹਾਡਾ ਇਹ ਸਾਰਾ ਆਉਣਾ ਪਹੁੰਚ ਕੇ। ਤੇ ਮੈਂ ਦੱਸ ਦੇਵਾਂ, ਜੇ ਹੁਣ ਬਹੁਤੀ ਵਾਰ ਇਹ ਪੁੱਛਦੇ ਕਿ ਸਮਾਂ ਕਿੰਨਾ ਲੱਗਦਾ, ਕਿਹੜੇ ਸ਼ਹਿਰ 'ਚ ਕਿੱਦਾਂ, ਮਿਲਾਨ, ਨਪੋਲੀ ਤੇ ਰੋਮਾ, ਇਹ ਬੰਦੇ ਜਿਹੜੇ ਆ ਮਿਲਾਨੋ ਤੇ ਰੋਮਾ ਤੇ ਨਪੋਲੀ ਵਾਲੇ, ਸਭ ਤੋਂ ਵੱਧ ਸਮਾਂ ਇੱਥੇ ਲੱਗਦਾ ਵਾ, ਤੇ 5 ਤੋਂ 12 ਮਹੀਨੇ ਵੀ ਲੱਗ ਜਾਂਦੇ ਆ ਪਰਮਿਸੋ ਤੇ ਸਗੋਰਨੋ ਆਉਣ ਨੂੰ, ਭਾਵ ਤੁਹਾਡੀ TRC ਆਉਣ ਨੂੰ। ਇਸ ਕਰਕੇ ਛੋਟੇ ਸ਼ਹਿਰਾਂ ਨੂੰ ਜਦੋਂ ਪੇਪਰ ਭਰਦੇ ਆ, ਕੋਸ਼ਿਸ਼ ਕਰੋ ਛੋਟੇ ਸ਼ਹਿਰਾਂ ਵੱਲ ਜਾਵੋ, ਤੇ 9 ਮਹੀਨਿਆਂ ਦੀ ਬਜਾਏ ਸਾਲ ਦੇ ਪੇਪਰਾਂ ਤੇ ਜਾਓ, ਕਿਉਂਕਿ 9 ਮਹੀਨਿਆਂ ਦੇ ਜਦੋਂ ਤੁਸੀਂ ਪੇਪਰਾਂ ਤੇ ਜਾਣਾ ਵਾ, ਜਾ ਕੇ ਤੁਹਾਨੂੰ ਸਾਰਾ ਜਿਹੜਾ 5 ਤੋਂ 12 ਮਹੀਨੇ ਜੇ ਤੁਹਾਡੇ ਖੱਜਲ ਖਵਾਰ ਇਹਨਾਂ ਚੀਜ਼ਾਂ 'ਚ ਹੀ ਹੋ ਗਏ, ਤਾਂ ਵੀਜ਼ਾ ਤੁਹਾਡਾ ਫਿਰ ਰਿਨਿਊ ਹੋਣੇ ਵਾਲਾ ਹੋ ਜਾਣਾ। ਫਿਰ ਉਹ ਸਿਸਟਮ ਤੁਸੀਂ ਕਰ ਕਰਕੇ ਤੁਸੀਂ ਉਹ ਮਾਨਸਿਕ ਜਿਹੜੀ ਪਰੇਸ਼ਾਨੀ ਝੱਲਣੀ ਆ, ਤੁਸੀਂ ਕਹਿਣਾ ਇਹਨਾਂ ਨਾਲੋਂ ਤਾਂ ਮੈਂ ਨਾ ਹੀ ਆਉਂਦਾ। ਸੋ ਇਹ ਚੀਜ਼ਾਂ ਦਾ ਖਿਆਲ ਰੱਖੋ, ਸਾਲ ਦੇ ਪੇਪਰਾਂ ਤੇ ਜਾਓ, ਤੇ TRC ਤੁਹਾਡੀ ਉਦੋਂ ਸ਼ੁਰੂ ਹੋਣੀ ਆ ਜਦੋਂ ਤੁਹਾਡੇ ਫਿੰਗਰ ਹੋ ਗਏ ਆ, ਵੀਜ਼ਾ ਸ਼ੁਰੂ ਹੋ ਗਿਆ। ਕਿਉਂਕਿ 3 ਮਹੀਨੇ ਮੈਂ ਦੱਸ ਦੇਵਾਂ, ਸਾਰੇ ਸ਼ੈਂਗਨ ਜ਼ੋਨ 'ਚ ਚਾਹੇ ਟੂਰਿਸਟ ਵੀਜ਼ਾ ਤੇ ਜਾਂਦੇ ਆ, ਚਾਹੇ ਵਰਕ ਪਰਮਿਟ ਤੇ ਜਾਂਦੇ, ਸਟੱਡੀ ਤੇ ਜਾਂਦੇ ਆ, 3 ਮਹੀਨੇ ਦੀ ਜਿਹੜੀ ਹੈ ਐਂਟਰੀ ਮਿਲਦੀ ਆ। ਸੋ ਉਹਦੀ ਕੋਈ ਟੈਨਸ਼ਨ ਨਹੀਂ, ਉਹ 3 ਮਹੀਨੇ ਤੁਸੀਂ ਝਿਜਕ ਹੋ ਕੇ ਰਹਿ ਸਕਦੇ ਆ। ਜ਼ਿਆਦਾਤਰ ਉਹ 3 ਮਹੀਨੇ ਜਿਹੜੇ ਮਾਲਕ ਆ ਉਹ ਵਰਤ ਲੈਂਦੇ ਆ ਸਾਡੇ, ਕਿ ਇਹ ਬੰਦੇ ਨੂੰ ਲਾਰਾ ਲਾ ਕੇ ਕੰਮ ਕਰਾ ਲਈਏ ਤੇ ਬਾਅਦ 'ਚ ਪੇਪਰ ਅਪਲਾਈ ਕਰੀਏ 3 ਮਹੀਨਿਆਂ ਤੋਂ ਬਾਅਦ। ਸੋ ਇੱਦਾਂ ਹੁੰਦਾ ਵਾ। ਸੋ ਇਹ ਚੀਜ਼ ਦਾ ਜ਼ਰੂਰ ਖਿਆਲ ਰੱਖੋ। ਪਹੁੰਚਦੇ ਸਾਰ 8 ਦਿਨਾਂ ਦੇ ਵਿੱਚ ਇਹ ਸਾਰੀ ਕਾਰਵਾਈ ਕਰਨੀ ਆ। ਤੇ ਜਦੋਂ ਤੁਹਾਡੀ ਕਿੱਟ ਰੈਡੀ ਹੋ ਗਈ ਆ, ਕਿੱਟ ਰੈਡੀ ਹੋਣ ਤੋਂ ਬਾਅਦ ਜਿਹੜੇ ਮੈਂ ਕਾਗਜ਼ ਦੱਸੇ ਉਹ ਨਾਲ ਲੈ ਕੇ ਤੁਸੀਂ ਜਦੋਂ ਡਾਕਖਾਨੇ ਦੁਬਾਰਾ ਜਾਣਾ ਵਾ, ਤੇ ਬਹੁਤੇ ਡਾਕਖਾਨਿਆਂ 'ਚ ਤਾਂ ਉਹ ਰਸੀਦ ਤੇ ਡੇਟ ਦੱਸ ਦਿੰਦੇ, ਭਾਈ ਆਹ ਕਸਤੂਰੇ ਚੱਲ ਜਾਓ। ਕਸਤੂਰਾ ਭਾਵ ਆਪਣੇ ਜਿਹੜਾ ਲਾਗੇ ਦਾ ਥਾਣਾ ਵਾ ਇਮੀਗ੍ਰੇਸ਼ਨ ਪੁਲਿਸ ਵਾਲਾ, ਤੇ ਉੱਥੇ ਜਾ ਕੇ ਤੁਸੀਂ ਕਸਤੂਰੇ ਕਰਾ ਸਕਦੇ ਆ ਆਪਣੇ ਫਿੰਗਰ। ਪਰ ਕਈ ਵਾਰ ਕੀ ਆ, ਬਹੁਤੇ ਸ਼ਹਿਰਾਂ 'ਚ ਕਸਤੂਰੇ ਵਾਲੇ ਸਾਨੂੰ SMS ਕਰਦੇ ਆ ਵੀ ਹੁਣ ਤੁਹਾਡੀ, ਜਾਂ ਡਾਕਖਾਨੇ ਵਾਲੇ ਕਰਦੇ ਵੀ ਅਪਾਇੰਟਮੈਂਟ ਵਾ ਇੰਨੀ ਤਰੀਕ ਨੂੰ, ਪਹੁੰਚ ਜਾਓ ਉੱਥੇ। ਸੋ ਜ਼ੀਰੋ ਫਿੰਗਰ ਹੋਣੇ ਆ, ਉਸ ਤੋਂ ਬਾਅਦ ਤੁਹਾਡਾ TRC ਆਉਣੀ ਆ, ਤੇ ਉਹ ਤੇ ਲਿਖਿਆ ਹੋਏਗਾ ਕਿੰਨੇ ਤੋਂ ਕਿੰਨੇ ਸਮੇਂ ਦੀ ਹੈ, ਤੇ ਤਰ੍ਹਾਂ ਪੱਕੇ ਵਸਨੀਕ ਹੋ ਜਾਣਾ। ਤੇ ਜਦੋਂ ਕਿੱਟ ਜਮ੍ਹਾਂ ਕਰਾਉਣੀ, ਇਹ ਚੀਜ਼ ਦਾ ਖਿਆਲ ਜ਼ਰੂਰ ਰੱਖੋ, ਰਸੀਦ ਲੈਣੀ ਨਾ ਭੁੱਲੋ, ਕਿਉਂ ਕਈ ਵਾਰ ਗੱਲੀ ਬਾਤੀ ਜਾਂ ਬਾਈ ਮਿਸਟੇਕ ਜੇ ਤੁਸੀਂ ਰਸੀਦ ਲੈਣੀ ਭੁੱਲ ਗਏ ਤਾਂ ਤੁਹਾਡਾ ਹੀ ਨੁਕਸਾਨ ਆ। ਉਹ ਰਸੀਦ ਇੱਕ ਤਾਂ ਪ੍ਰੂਫ ਆ ਤੁਸੀਂ ਕਿੱਟ ਜਮ੍ਹਾਂ ਕਰਾਤੀ, ਦੂਜਾ ਉਹ ਤੁਹਾਨੂੰ ਐਜ਼ ਏ TRC ਭਾਵ ਟੈਂਪਰੇਰੀ ਰੈਜ਼ੀਡੈਂਸ ਪਰਮਿਟ ਦਾ ਵੀ ਕੰਮ ਦਊਗੀ, ਕਿ ਹਾਂ ਬੰਦਾ ਇੱਥੇ ਹੁਣ ਲੀਗਲ ਵਾ ਇਟਲੀ 'ਚ। ਸੋ ਕੋਈ ਚੱਕਰ ਨਹੀਂ ਹੈ, ਇਹ ਚੀਜ਼ਾਂ ਦਾ ਖਿਆਲ ਰੱਖਣਾ। ਸੋ ਭੈਣ ਦਾ ਸਵਾਲ ਸੀ, ਮੈਂ ਸੋਚਿਆ ਇਹ ਚੀਜ਼ਾਂ ਤੁਹਾਨੂੰ ਜਿਹੜੀਆਂ ਬਹੁਤਿਆਂ ਨੂੰ ਪਹੁੰਚ ਕੇ ਨਹੀਂ ਪਤਾ ਹੁੰਦੀਆਂ, ਉਹ ਮੈਂ ਸਾਂਝ ਕਰਾਂ। ਮਿਲਦੇ ਅਗਲੀ ਵੀਡੀਓ, ਤਦ ਤੱਕ ਲਈ ਰੱਬ ਰਾਖਾ।